साडा गिला मुख्यमंत्री साहब नाल ये है, पहला गिला कि अशोक तंवर जी हरियाणे का व्यक्ति है, हरियाणे का पानी मंगे कोई गल नहीं, लेकिन साडी जमीन ते थोड़ी कोठी च आके साडे घरे बैठ के साडे हक खून की गल करदा है। जाखड़ जी इत्थे तुपका ऐ नूं ना जान, उधर नूं जान, बिल्कुल इधर ना जान दा की कम है। कि चार बंदे आपां पंजे पार्टियां दे होर कोई नहीं, किते चलदे हैं ते केवल मीडिया, उत्थे ना कोई मुख्यमंत्री होगा ते ना कोई ओपोजिशन लीडर होगा ते ना कोई पंजाब दा प्रधान होगा। असल निचोड़ खुल के घंटा दो घंटे जे रात भी लागी तां ला लांगे। गवर्नर साहब दा जिहड़ा घर है 10 किलियां च है, ते जे उत्थे आह 500-700 हज़ार बंदा चला जांदा ते ओह किहड़ा नीवा हो जाणा सी, उन्हां नूं कह देणा सी खोल दिओ, असीं किहड़ा कोठे ते उन्हां दे चढ़ के बंब सिटणा सी। साडा गिला है गवर्नर साहब नाल, इह इक एक्टिव गवर्नर ने, पहला जिहड़े हुंदे आ ओह घरे बैठे रहिंदे। इस इह गवर्नर साहब बॉर्डर दा दौरा भी करदे, इह गवर्नर साहब हड़ पीड़त दा भी दौरा करदे, इह गवर्नर साहब चिट्ठी भी लिखदे। सर्व पार्टी मीटिंग पंजाब दा गवर्नर साहब क्यों नहीं सद्दे? अगर मुख्यमंत्री नहीं सद्दा, गवर्नर साहब कस्टोडियन है, जे सरकार गलत करेगी, केंद्र सरकार गलत करेगी, कोई पार्टी गलत करेगी, पंजाब सरकार गलत करेगी, उन्हां दा फर्ज बनता है। पर गवर्नर साहब तो कई बार पार्टी बन जाते। कांग्रेस वालों अज चंडीगढ़ दे विच इक वड्डा रोस प्रदर्शन किया गया, गवर्नर नूं मंग पत्र देने दे लई जो पैदल मार्च कर किया जा रहा सी, पैदल मार्च नूं रोकण दे लई बैरीकेटिंग चंडीगढ़ पुलिस वालों की गई, उस तों बाद वाटर कैनन भी किया गया। साडे नाल इत्थे राजा वड़िंग ने, इन्हां नाल गलबात करदे हां। वड़िंग साहब, बड़ा वड्डा प्रदर्शन सीगा अज सरकार नूं घेरन दे लई, गवर्नर हाउस तुसीं जा रहे सीगे, पहलां तां इह प्रदर्शन करन दी जरूरत क्यों पई, तुसीं किवें देखदे हो मुख्यमंत्री भगवंत मान जिहड़े हैगे ने उहनां दे रिएक्शन नूं किवें देखदे हो, पहलां तां जिस तरीके दा? नहीं, तुसीं अज दी डायरेक्शन नूं, अज मैनूं लगदा देखो गल पते दी करनी चाहीदी है, अज मुख्यमंत्री भगवंत मान दी डायरेक्शन नहीं होएगी, अज गवर्नर दी डायरेक्शन होएगी। यूनियन टेरिटरी है, इत्थे जिहड़ा एडमिनिस्ट्रेटर है उह गवर्नर साहब ने, और असीं गवर्नर साहब नूं मंग पत्र देण जा रहे। साडा गिला है गवर्नर साहब नाल, ਇਹ ਇੱਕ ਐਕਟਿਵ ਗਵਰਨਰ ਨੇ, ਪਹਿਲਾਂ ਜਿਹੜੇ ਹੁੰਦੇ ਆ ਉਹ ਘਰੇ ਬੈਠੇ ਰਹਿੰਦੇ। ਇਸ ਇਹ ਗਵਰਨਰ ਸਾਹਿਬ ਬਾਰਡਰ ਦਾ ਦੌਰਾ ਵੀ ਕਰਦੇ, ਇਹ ਗਵਰਨਰ ਸਾਹਿਬ ਹੜ ਪੀੜਤ ਦਾ ਵੀ ਦੌਰਾ ਕਰਦੇ, ਇਹ ਗਵਰਨਰ ਸਾਹਿਬ ਚਿੱਠੀ ਵੀ ਲਿਖਦੇ, ਔਰ ਇਹ ਗਵਰਨਰ ਸਾਹਿਬ ਇਹ ਵੀ ਕਹਿ ਦਿੰਦੇ ਆ ਵੀ ਮੈਂ ਗਵਰਨਰ ਹੀ ਰਾਜ ਲਾ ਦੂੰਗਾ, ਹਾਲਾਂਕਿ ਅਸੀਂ ਉਹਦੀ ਮੁਖਾਲਫਤ ਕੀਤੀ, ਜਿੱਥੇ ਸਹੀ ਹੁੰਦੀ ਹੈ ਗਵਰਨਰ ਸਾਹਿਬ ਅਸੀਂ ਉਹਨਾਂ ਦੇ ਨਾਲ ਖੜੇ ਹੁੰਦੇ। ਫਿਰ ਇਹ ਗੱਲ ਕਿਉਂ ਨਹੀਂ ਕਹਿ ਸਕਦੇ ਗਵਰਨਰ ਸਾਹਿਬ ਬੀਂਗ ਏ ਕਸਟੋਡੀਅਨ ਪੰਜਾਬ ਦੇ, ਕਿ ਕੇਂਦਰ ਤੁਸੀਂ ਪੰਜਾਬ ਨਾਲ ਧੱਕਾ ਕਰ ਰਹੇ ਹੋ, ਇੱਕ ਚਿੱਠੀ ਲਿਖਣ, ਸਰਵ ਪਾਰਟੀ ਮੀਟਿੰਗ ਪੰਜਾਬ ਦਾ ਗਵਰਨਰ ਸਾਹਿਬ ਕਿਉਂ ਨਹੀਂ ਸੱਦੇ? ਅਗਰ ਮੁੱਖ ਮੰਤਰੀ ਨਹੀਂ ਸੱਦਾ, ਉਹ ਤਾਂ ਨਹੀਂ ਸੱਦੇ, ਉਹਨੂੰ ਤਾਂ ਟਿੱਪਣੀ ਕਰ ਹੀ ਦਿੱਤੀ ਅਸੀਂ ਇਹਨਾਂ ਦੇ, ਉਹ ਨਹੀਂ ਸੱਦਣਾ ਚਾਹੁੰਦੇ ਸਾਨੂੰ, ਤਾਂ ਕਮ ਸੇ ਕਮ ਗਵਰਨਰ ਸਾਹਿਬ ਸੱਦ ਲੈਣ, ਬੁੱਧੀਜੀਵਾਂ ਨੂੰ ਸੱਦ ਲੈਣ, ਕਿਸਾਨ ਸੰਗਠਨ ਜਥੇਬੰਦੀਆਂ ਨੂੰ ਸੱਦ ਲੈਣ, ਆਫੀਸਰ ਸਾਹਿਬਾਨਾਂ ਨੂੰ ਸੱਦ ਲੈਣ, ਠੀਕ ਹੈ ਜੀ, ਹੋਰ ਕੋਈ ਮਾਹਿਰ ਬੰਦੇ ਉਹਨਾਂ ਨੂੰ ਸੱਦ ਲੈਣ ਤੇ ਬੈਠ ਕੇ ਇਹਦਾ ਹੱਲ ਕੱਢਣ ਦੌਰਾ ਕਰ ਲੈਣ, ਤੇ ਸਾਨੂੰ ਸਾਰਿਆਂ ਨੂੰ ਲੈ ਕੇ ਜਾਣ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲੇ, ਅਸੀਂ ਉਹਨਾਂ ਨੂੰ ਸਤਿਕਾਰ ਦੇ ਨਾਲ ਬੇਨਤੀ ਕਰਾਂਗੇ, ਕਿਉਂਕਿ ਉਹਨਾਂ ਨੂੰ ਮੀਡੀਏਟਰ ਰਹਿਣਾ ਚਾਹੀਦਾ, ਜਾਣ ਬੁੱਝ ਕੇ ਆਪਦਾ ਜਿਹੜਾ ਅਖਤਿਆਰ ਸੀਗਾ ਉਹਨਾਂ ਨੇ ਛੱਡ ਕੇ ਸੁਪਰੀਮ ਕੋਰਟ ਨੂੰ ਦਿੱਤਾ, ਉਹਨਾਂ ਨੂੰ ਸੈਂਟਰ ਗਵਰਨਮੈਂਟ ਆਪਦੇ ਅਧਿਕਾਰਾਂ ਦਾ ਇਸਤੇਮਾਲ ਕਰਕੇ ਸਾਡਾ ਫੈਸਲਾ ਉਹਨਾਂ ਨੇ ਨਿਬੇੜਨਾ ਸੀ, ਜਾਣ ਬੁੱਝ ਕੇ ਸਕੀਮ ਖੇਡੀ ਗਈ ਕਿ ਆਪਾਂ ਆਪਦੇ ਤੇ ਨਾ ਲਓ, ਪੰਜਾਬ ਦੇ ਲੋਕਾਂ ਨੇ ਫਿਰ ਨਹੀਂ ਮੰਨਣਾ, ਆਪਾਂ ਇੱਧਰਲੇ ਇੱਧਰ ਦੇ ਥਰੂ ਕੱਢ ਲਓ। ਤੁਹਾਨੂੰ ਪਤਾ ਕੀ ਹੋਇਆ ਰਾਹੁਲ ਗਾਂਧੀ ਨਾਲ, 2 ਸਾਲ ਦੀ ਸਜ਼ਾ, ਕਦੇ ਨਹੀਂ ਹੋਈ ਐਸੇ ਕੇਸ 'ਚੋਂ 2 ਸਾਲ ਦੀ ਸਜ਼ਾ। ਕਈ ਵਾਰੀ ਫੈਸਲੇ ਸੁਪਰੀਮ ਕੋਰਟ ਦੇ, ਸੁਪਰੀਮ ਕੋਰਟ ਥਰੂ ਕਰਾਏ ਜਾਂਦੇ ਆ ਫੈਸਲੇ, ਸੁਪਰੀਮ ਕੋਰਟ ਦੇ ਕਈ ਫੈਸਲੇ ਜਿਹੜੇ ਮਾਨਯੋਗ ਅਦਾਲਤ ਕਰਦੀ ਹੈ ਇਹ ਉਹਨਾਂ ਦੇ ਖਿਲਾਫ ਆਰਡੀਨੈਂਸ ਲਿਆਉਂਦੇ ਆ, ਤੋੜ ਦਿਓ, ਤੇ ਸਾਡਾ ਬੰਦਾ ਹੀ ਨਹੀਂ ਸੀ ਸੁਪਰੀਮ ਕੋਰਟ ਨੂੰ ਰੈਫਰ ਕਰਤਾ ਕਿ ਉੱਥੋਂ ਆਪੇ ਕੰਮ ਹੋ ਜਾਏਗਾ, ਇਹ ਜਾਣ ਉੱਥੇ। ਸਾਡੀ ਬੇਨਤੀ ਹੈ ਗਵਰਨਰ ਸਾਹਿਬ ਨਿਰੀਖਣ ਕਰ ਲੈਣ, ਜੇ ਪੰਜਾਬ ਕੋਲੇ ਪਾਣੀ ਹੈਗਾ ਤੇ ਦੇ ਦੇਣ, ਪਰ ਜੇ ਬ੍ਰਿਜ ਦਾ ਕੰਮ ਕਰੇ ਗਵਰਨਰ, ਬ੍ਰਿਜ ਦਾ ਕੰਮ ਕਰਨ ਸੈਂਟਰ ਤੇ ਪੰਜਾਬ ਦੇ, ਨਹੀਂ ਤਾਂ ਗਵਰਨਰ ਸਾਹਿਬ ਨੂੰ ਕੋਈ ਹੱਕ ਨਹੀਂ ਰੋਜ਼ ਚਿੱਠੀ ਲਿਖਣ ਦਾ। ਗਵਰਨਰ ਸਾਹਿਬ ਕਸਟੋਡੀਅਨ ਹੈ, ਜੇ ਸਰਕਾਰ ਗਲਤ ਕਰੇਗੀ, ਕੇਂਦਰ ਸਰਕਾਰ ਗਲਤ ਕਰੇਗੀ, ਕੋਈ ਪਾਰਟੀ ਗਲਤ ਕਰੇਗੀ, ਪੰਜਾਬ ਸਰਕਾਰ ਗਲਤ ਕਰੇਗੀ, ਉਹਨਾਂ ਦਾ ਫਰਜ਼ ਬਣਦਾ ਹੈ। ਪਰ ਗਵਰਨਰ ਸਾਹਿਬ ਤਾਂ ਕਈ ਵਾਰੀ ਪਾਰਟੀ ਬਣ ਜਾਂਦੇ। ਗਵਰਨਰ ਸਾਹਿਬ ਨੂੰ ਹੋਮ ਮਿਨਿਸਟਰ ਨੇ ਕਹਿ ਦਿੱਤਾ ਕਿ ਜ਼ਮੀਨ ਦੇ ਹਰਿਆਣੇ ਵਾਲਿਆਂ ਨੂੰ, ਉਹਨਾਂ ਨੇ ਇੱਥੇ ਸਾਡੀ ਜਿਹੜਾ ਹੱਕ ਹੈ
75 ਸਾਲਾਂ ਦਾ ਚੰਡੀਗੜ੍ਹ ਤੇ ਇੱਥੇ ਵਿਧਾਨ ਸਭਾ ਦੀ ਜ਼ਮੀਨ ਦੇਤੀ ਭਾਖੜਾ ਬਿਆਸ ਜ਼ਮੀਨ ਤਾਂ ਭਗਵੰਤ ਮਾਨ ਖੁਦ ਵੀ ਮੰਗਦੇ ਨੇ ਮੁੱਖ ਮੰਤਰੀ ਦੇ ਤੌਰ ਤੇ 10 ਏਕੜ ਉਹਨਾਂ ਨੇ ਤਾਂ ਪਹਿਲ ਉਹਨਾਂ ਨੇ ਤਾਂ ਇਹ ਕਹਿਤਾ ਕਿ ਮੈਨੂੰ ਵੀ ਦੇ ਦਿਓ ਆਪ ਦੇ ਘਰ ਚੀ ਅਸੀਂ ਤਾਂ ਕਿਹਾ ਕਿ ਮਾਨ ਸਾਹਿਬ ਤੁਹਾਨੂੰ ਨਹੀਂ ਲੈਣੀ ਸਾਡਾ ਪੂਰਾ ਚੰਡੀਗੜ੍ਹ ਹੀ ਹੈ ਪਤਾ ਨਹੀਂ ਮੈਂ ਤਾਂ ਉਹੀ ਕਹਿਣਾ ਵੀ ਗੱਲ ਕੀ ਹੈ ਕੇਂਦਰ ਦੇ ਵਿੱਚ ਮਾਨ ਸਾਹਿਬ ਇਹ ਵੀ ਕਿਹਾ ਹੈ ਸੁਪਰੀਮ ਕੋਰਟ ਸਾਡਾ ਗਿਲਾ ਮਾਨ ਸਾਹਿਬ ਨੇ ਕੋਈ ਇਹ ਨਹੀਂਗਾ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਨਹਿਰ ਦੇਤੀ ਸਾਡਾ ਗਿਲਾ ਮੁੱਖ ਮੰਤਰੀ ਸਾਹਿਬ ਨਾਲ ਇਹ ਹੈ ਪਹਿਲਾ ਗਿਲਾ ਕਿ ਅਸ਼ੋਕ ਤਵਰ ਜੀ ਹਰਿਆਣੇ ਦਾ ਵਿਅਕਤੀ ਹੈ ਹਰਿਆਣੇ ਦਾ ਪਾਣੀ ਮੰਗੇ ਕੋਈ ਗੱਲ ਨਹੀਂ ਲੇਕਿਨ ਸਾਡੀ ਜ਼ਮੀਨ ਤੇ ਤੁਹਾਡੀ ਕੋਠੀ 'ਚ ਆ ਕੇ ਸਾਡੇ ਘਰੇ ਬੈਠ ਕੇ ਸਾਡੇ ਹੱਕ ਖੋਣ ਦੀ ਗੱਲ ਕਰਦਾ ਹੈ ਪਹਿਲਾ ਗਿਲਾ ਉਹਦਾ ਜਵਾਬ ਦੇ ਦੇ ਦੂਜਾ ਗਿਲਾ ਕਿ ਤੁਸੀਂ ਸੁਪਰੀਮ ਕੋਰਟ 'ਚ ਸਰੈਂਡਰ ਕਰਿਆ ਹੈ ਵੀ ਕਿਸਾਨ ਸੰਗਠਨ ਬੰਦੀ ਆ ਤੇ ਓਪੋਜੀਸ਼ਨ ਨਹੀਂ ਸਾਨੂੰ ਨਹਿਰ ਕੱਢਣ ਦਿੰਦੇ ਮੇਰੇ ਕਹਿਣ ਦਾ ਮਤਲਬ ਇਹ ਇਹਨਾਂ ਨਾਲ ਗਿਲਾ ਹੈ ਪਰ ਕੇਂਦਰ ਸਰਕਾਰ ਸਾਥੋਂ ਈਨ ਬਣਾਉਣਾ ਚਾਹੁੰਦੀ ਹੈ ਪਹਿਲਾਂ ਕਾਲੇ ਕਾਨੂੰਨ ਲੈ ਕੇ ਆਂਦੀ ਸਾਨੂੰ ਆਰਥਿਕ ਕਮਜ਼ੋਰ ਕਰਨਾ ਚਾਹੁੰਦੀ ਹੈ ਜੇ ਪਾਣੀ ਚਲਾ ਗਿਆ ਸਾਰਾ ਮਾਲਵਾ ਬੰਜਰ ਹੋ ਜਾਏਗਾ ਜੇ ਮਾਲਵਾ ਬੰਜਰ ਹੋ ਗਿਆ ਤਾਂ ਸਾਰਾ ਪੰਜਾਬ ਦਾ ਉਦਯੋਗ ਬੰਦ ਹੋ ਜਾਏਗਾ ਜੇ ਪਹਿਲਾਂ ਹੀ 70% ਪਾਣੀ ਤਾਂ ਜਾ ਰਿਹਾ ਰਾਜਸਥਾਨ ਫੀਡਰ ਤੇ 70% ਪਾਣੀ ਜਾ ਰਿਹਾ ਹੈ ਆਲਰੇਡੀ 80% ਅਸੀਂ ਬੋਰਵੈਲ ਦਾ ਪਾਣੀ ਲਾ ਰਹੇ ਹਾਂ ਸਾਡੇ ਕੋਲ ਪਹਿਲਾਂ ਹੀ ਪਾਣੀ ਨਹੀਂ ਹੈ ਵਿਧਾਨ ਸਭਾ ਚਰਚਾ ਹੋ ਚੁੱਕੀ ਹੈ ਕਿ ਆਉਣ ਵਾਲੇ 18-20-15 ਸਾਲਾਂ ਨੂੰ ਪੰਜਾਬ ਦੇ ਵਿੱਚ ਪਾਣੀ ਦੀ ਲੜਾਈ ਹੋਏਗੀ ਪਾਣੀ ਪੀਣ ਵਾਸਤੇ ਨਹੀਂ ਰਹੇਗਾ ਝੋਨੇ ਦੀ ਆਮਦ ਕਰਕੇ ਉਹਦਾ ਸਾਨੂੰ ਕੋਈ ਇੰਤਜ਼ਾਮ ਕੋਈ ਪੈਕੇਜ ਕੋਈ ਵਿਉਂਤ ਬਣਾਉਣੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ ਕਿ ਅਸੀਂ ਹੜਾ ਦਾ ਪਾਣੀ ਨੂੰ ਸੇਵ ਕਰ ਸਕੀਏ ਹਰਿਆਣਾ ਕਰ ਸਕੇ ਇਹੋ ਜੀ ਕੋਈ ਗੱਲ ਕਰਨ ਸਾਡਾ ਤੁਸੀਂ ਹੱਕ ਖੋਲੋਗੇ ਅਸੀਂ ਇਸ ਕੰਮ ਤੇ ਲੱਗੇ ਰਹਾਂਗੇ ਸੋ ਸਾਡੀ ਲੜਾਈ ਹੈ ਕਿ ਪੰਜਾਬ ਉਹਨਾਂ ਨੂੰ ਪਤਾ ਹੈ ਪੰਜਾਬ ਈਨ ਮੰਨਣ ਵਾਲਾ ਨਹੀਂ ਹੈ RSS ਦੀ ਵਿਚਾਰਧਾਰਾ ਤਦੀ ਮੰਨੀ ਜਾਊਗੀ ਜੇ ਪੰਜਾਬ ਨੂੰ ਆਰਥਿਕ ਕਮਜ਼ੋਰ ਹੋਊਗਾ ਸਿੱਧਾ ਫੈਸਲਾ ਸਾਡਾ ਕਰ ਨਹੀਂ ਸਕਦੇ ਉਹਨਾਂ ਨੂੰ ਪਤਾ ਹੈ ਪੰਜਾਬ ਸਾਡੇ ਸਿਰ ਤੇ ਬਹਿ ਜਾਊਗਾ ਵਾਇਆ ਮੀਡੀਆ ਕਰੋ ਤੁਸੀਂ ਜਾਖੜ ਤਾਂ ਕਹਿੰਦੇ ਕਿ ਅਸੀਂ ਜਾਣ ਹੀ ਨਹੀਂ ਦੇਣਾ ਤੁਪਕਾ ਵੀ ਨਹੀਂ ਜਾਣ ਦੇਣਾ ਤਾਂ ਮੁੱਖ ਮੰਤਰੀ ਜੀ ਕਰਦੇ ਜਾਖੜ ਜੀ ਇੱਥੇ ਤੁਪਕਾ ਇਹਨੂੰ ਨਾ ਜਾਣ ਉੱਧਰ ਨੂੰ ਜਾਣ ਬਿਲਕੁਲ ਇੱਧਰ ਨਾ ਜਾਣ ਦਾ ਕੀ ਕੰਮ ਹੈ ਠੀਕ ਹੈ ਬਿਲਕੁਲ ਸਾਡਾ ਮੁੱਖ ਮੰਤਰੀ ਨਾਲ ਗਿਲਾ ਇਸ ਗੱਲ ਦਾ ਕਿ ਤੁਸੀਂ ਅੱਛੇ ਤਰੀਕੇ ਨਾਲ ਕੇਸ ਨਹੀਂ ਲੜ ਰਹੇ ਪਰ ਸੁਪਰੀਮ ਕੋਰਟ ਇੱਧਰ ਨੂੰ ਜਾਣ ਨਰਿੰਦਰ ਮੋਦੀ ਕੋਲ ਜਾਣ ਉਹਨਾਂ ਦਾ ਤਾਂ ਖਾਸ ਹੈ ਹੋਮ ਮਿਨਿਸਟਰ ਕੋਲ ਜਾਣ ਤੇ ਕਹਿਣ ਕਿ ਆ ਮੈਂ ਕੇਂਦਰ ਤੋਂ ਫੈਸਲਾ ਕਰਾਤਾ ਕੇਂਦਰ ਫੈਸਲਾ ਕਰੇ ਨਾਲੇ ਖੱਕ ਛਾਤੀ ਠੋਕ ਕੇ ਆ ਕੇ ਕਹਿਣ ਕਿ ਮੈਂ ਫੈਸਲਾ ਕਰਾਤਾ ਇਸ ਵਾਰ ਦਾ ਕਿਸੇ ਤੋਂ ਫੈਸਲਾ ਨਹੀਂ ਹੋਇਆ ਸੀ ਹੁਣ ਪੰਜਾਬ ਦਾ ਪਾਣੀ ਕੇਂਦਰ ਨੇ ਕਹਿਤਾ ਨਰਿੰਦਰ ਮੋਦੀ ਨੇ ਕਹਿਤਾ ਨਹੀਂ ਜਾਏਗਾ ਵਿਧਾਨ ਸਭਾ ਨਹੀਂ ਬਣੇਗੀ ਚੁੱਪ ਬਣ ਕੇ ਮੂਕ ਦਰਸ਼ਕ ਬਣ ਕੇ ਦਿੱਲੀ ਨੂੰ ਜਾਣ ਦੀ ਬਜਾਏ ਇਹਨੂੰ ਤੁਰੇ ਜਾਂਦੇ ਉਹ ਵੀ 20 ਬੰਦੇ ਲੈ ਕੇ 20 ਬੰਦੇ ਨਾਲ ਮੁੱਖ ਮੰਤਰੀ ਦਾ ਕੋਈ ਘਰਾਓ ਹੁੰਦਾ ਕਿਉਂ ਐਵੇਂ ਅੱਖਾਂ ਪੂੰਝਦੇ ਹੋ ਆਪਾਂ ਜਿਹੜੇ ਹੁਣ ਪੰਜਾਬੀ ਹਾਂ ਜਿਨ੍ਹਾਂ 'ਚ ਪੰਜਾਬ ਦਾ ਖੂਨ ਵਸਦਾ ਜਿਹੜੇ ਪੰਜਾਬ ਦੀ ਧਰਤੀ ਦੀ ਇਸ ਫਸਲ ਦੀ ਰੋਟੀ ਖਾ ਕੇ ਜਿਉਣਾ ਹੈ ਹੁਣ ਸਾਡਾ ਰਾਜਨੀਤੀ ਕਰਨ ਦਾ ਫਰਜ਼ ਨਹੀਂ ਬਣਦਾ ਅਸੀਂ ਸਾਰੇ ਇਕੱਠੇ ਹੋ ਕੇ ਵਿਉਂਤ ਬਣਾਈਏ ਔਰ ਵਿਉਂਤ ਬਣਾ ਕੇ ਕਿੱਦਾਂ ਸੁਪਰੀਮ ਕੋਰਟ 'ਚ ਅਸੀਂ ਲੜਾਈ ਲੜਨੀ ਆ ਔਰ ਕਿੱਦਾਂ ਅਸੀਂ ਕੇਂਦਰ ਸਰਕਾਰ ਨੂੰ ਆਪਦਾ ਪੱਖ ਰੱਖ ਕੇ ਤੇ ਅਸੀਂ ਉਹਨਾਂ ਤੋਂ ਆਪਦਾ ਹੱਕ ਲੈਣਾ ਉਹ ਗੱਲ ਕਰੀਏ ਕੋਈ ਕਪੂਰੀ ਕੋਈ ਮੇਰੇ ਵਰਗਾ ਮੈਂ ਆਪ ਕਿਉਂਕਿ ਜਨਤਾ ਉਧਰੋਂ ਮਾਨ ਸਾਹਿਬ ਨੇ ਕਹਿਤਾ ਟਵੀਟ ਪਾਤਾ ਵੀ ਗੱਲ ਕੋਈ ਹੋਰ ਹੈ ਮੈਂ ਉਸੇ ਗੱਲ ਤੇ ਆ ਰਿਹਾ ਬੜੇ ਸਾਹਿਬ ਉਸੇ ਸਵਾਲ ਤੇ ਆ ਰਿਹਾ ਤੁਸੀਂ ਵਾਰ ਵਾਰ ਉਹਨਾਂ ਤੋਂ ਜਵਾਬ ਮੰਗਦੇ ਆ ਉਹਨਾਂ ਨੇ ਟਵੀਟ ਵੀ ਕਰਤਾ ਕੀ ਪਤਾ ਜਵਾਬ ਦੇਣ ਵਾਸਤੇ ਟਵੀਟ ਕਰ ਰਹੇ ਹੋਣ ਕੀ ਪਤਾ ਤੁਸੀਂ ਬੈਠੋ ਤੇ ਤੁਹਾਡੀਆਂ ਗੱਲਾਂ ਦਾ ਜਵਾਬ ਮੁੱਖ ਮੰਤਰੀ ਦੇ ਦੇਣ ਬੁਲਾ ਰਹੇ ਨੇ ਵੈਸੇ ਤਾਂ ਇਹ ਗੱਲ ਹੋਣੀ ਨਹੀਂ ਵੈਸੇ ਤਾਂ ਹੋਣੀ ਨਹੀਂ ਕਿਉਂਕਿ ਪੰਜਾਬ ਦੀ ਵਿਧਾਨ ਸਭਾ 'ਚ ਨਹੀਂ ਕੋਈ ਗੱਲ ਹੁੰਦੀ ਜਿੱਥੇ ਕੋਈ ਕਾਇਦੇ ਕਾਨੂੰਨ ਨਿਯਮ ਸਪੀਕਰ ਹੈ ਇੱਥੇ ਬਹਿਸ ਕਰਾਊਗਾ ਕੌਣ ਤੇ ਕੌਣ ਪਹਿਲਾਂ ਸਵਾਲ ਪੁੱਛੂਗਾ ਤੇ ਕੌਣ ਪਹਿਲਾਂ ਜਵਾਬ ਦੇਊਗਾ ਵੈਸੇ ਤਾਂ ਇਹ ਜਵਾਕਾਂ ਵਾਲੀ ਗੱਲ ਹੀ ਹੈ ਕਿ ਉੱਥੇ ਨਾ ਨਾ ਉੱਥੇ 5-7 ਬੰਦੇ ਹੋਣਗੇ 200 ਬੰਦਾ 500 ਅੱਗੇ ਹੋਊਗਾ ਇੱਕ ਦੂਜੇ ਨੂੰ ਹੂ ਹਾ ਹਾ ਉੱਥੇ ਕੋਈ ਹੱਲ ਨਿਕਲੇ ਆਉਣਾ ਜਾਂ ਤਾਂ ਫਿਰ ਇਹ ਕਰੋ ਕਿ 4 ਬੰਦੇ ਆਪਾਂ 5 ਪਾਰਟੀਆਂ ਦੇ ਹੋਰ ਕੋਈ ਨਹੀਂ ਕਿਤੇ ਚੱਲਦੇ ਹੈ ਤੇ ਕੇਵਲ ਮੀਡੀਆ ਉੱਥੇ ਨਾ ਕੋਈ ਮੁੱਖ ਮੰਤਰੀ ਹੋਊਗਾ ਤੇ ਨਾ ਕੋਈ ਓਪੋਜੀਸ਼ਨ ਲੀਡਰ ਹੋਊਗਾ ਤੇ ਨਾ ਕੋਈ ਪੰਜਾਬ ਦਾ ਪ੍ਰਧਾਨ ਹੋਊਗਾ 5 ਬੰਦੇ ਜਿਨ੍ਹਾਂ ਨੂੰ ਤੁਸੀਂ ਨਿਯੁਕਤ ਦਿੱਤਾ ਉਹ ਤੇ ਕੇਵਲ ਮੀਡੀਆ ਦੇ ਜਿਨ੍ਹਾਂ ਦੇ ਕੋਲੇ ਯੈਲੋ ਕਾਰਡ ਜਾਂ ਉਹ ਕਾਰਡ ਹੋਣਗੇ ਉਹ ਤੇ ਆਪਾਂ ਉੱਥੇ ਘੰਟਾ 2 ਘੰਟੇ 5-7-10 ਬੁੱਗ ਬਗਾੜ ਕੱਢ ਕੇ ਆ ਜਾਾਂਗੇ ਤੇ ਨਾਲੇ ਪੰਜਾਬ ਦੀ ਜਨਤਾ ਤੇ ਲਾਈਵ ਹੋਊਗਾ ਛੋਟੇ ਤੋਂ ਛੋਟਾ ਚੈਨਲ ਹੋਊਗਾ ਤੇ ਵੱਡੇ ਤੋਂ ਵੱਡਾ ਚੈਨਲ ਹੋਊਗਾ ਕੱਲਾ ਤੇ ਇੱਕ ਡੋਰ ਬਾਹਰੋਂ ਆਪਾਂ ਬਾਹਰੋਂ ਲੋਕ ਲਾ ਦੇਵਾਂਗੇ ਉਸ ਕਮਰੇ ਨੂੰ ਬਾਹਰੋਂ ਲੋਕ ਲਾ ਦੇਵਾਂਗੇ ਵੀ ਅੰਦਰ ਇਹ ਆਪਦੀ ਚਰਚਾ ਕਰ ਰਹੇ ਤੇ ਜਨਤਾ ਨੂੰ ਲਾਈਵ ਵਿਖਾਉਣਗੇ ਮੀਡੀਆ ਵਾਲੇ ਤਾਂ ਜੋ ਇਹ ਅਸਲ ਨਿਚੋੜ ਖੁੱਲ ਕੇ ਘੰਟਾ 2 ਘੰਟੇ ਜੇ ਰਾਤ ਵੀ ਲੱਗੀ ਤਾਂ ਲਾ ਲਾਂਗੇ ਸਮੇਂ ਤਾਂ ਇੰਨੀ ਤਾਂ ਗੁਰਦਾਸ ਸਾਹਿਬ ਨੂੰ ਵੇਹਗੀ ਆ ਕਿ ਮਸਲਾ ਹੈ ਹੱਲ ਹੋਣਾ ਕੀ ਕਰਨਾ ਹੈ ਸਾਨੂੰ ਤਾਂ 17 ਦਾ ਠਾਣਾ ਵਿਖਾਤਾ ਕੀ ਫਰ ਇੱਕ ਮਿੰਟ ਗੱਲ ਗਵਰਨਰ ਸਾਹਿਬ ਦਾ ਜਿਹੜਾ ਘਰ ਹੈ 10 ਕਿੱਲਿਆਂ 'ਚ ਹੈ ਤੇ ਜੇ ਉੱਥੇ ਆਹ 5-700 ਹਜ਼ਾਰ ਬੰਦਾ ਚਲਾ ਜਾਂਦਾ
ਤੇ ਉਹ ਕਿਹੜਾ ਨੀਵਾ ਹੋ ਜਾਣਾ ਸੀ ਉਹਨਾਂ ਨੂੰ ਕਹਿ ਦੇਣਾ ਸਕੂਲ ਦਿਓ ਅਸੀਂ ਕਿਹੜਾ ਕੋਠੇ ਤੇ ਉਹਨਾਂ ਦੇ ਚੜ ਕੇ ਬੰਬ ਸਿੱਟਣਾ ਸੀ ਪਾਣੀ ਮਾਰ ਲੇਡੀਜ਼ ਦੇ ਪਾਣੀ ਮਾਰ ਸਾਡੀ ਮਹਿਲਾ ਕਾਂਗਰਸ ਦੇ ਬੱਸਾਂ 'ਚ ਧੂ ਕੁਝ ਪਜਾਮੇ ਪਾੜ ਇਹ ਕੀ ਗੱਲ ਹੋਈ ਮੈਂ ਤਾਂ ਗਵਰਨਰ ਹੁੰਦਾ ਮੈਂ ਪੁਲਿਸ ਨੂੰ ਕਹਿੰਦਾ ਕਿ ਆਉਣ ਦਿਓ ਜਿੰਨੇ ਬੰਦੇ ਆਉਂਦੇ ਚਾਹ ਦਾ ਤੇ ਪਾਣੀ ਦਾ ਇੰਤਜ਼ਾਮ ਕਰੋ ਲਾਉਣ ਦੇ ਵਿੱਚ ਮਾਈਕ ਲਾਓ ਮੈਂ ਇੱਥੇ ਇਹਨਾਂ ਦੀ ਗੱਲ ਸੁਣੂੰਗਾ ਤੇ ਮੈਮੋਰੈਂਡਮ ਲਊਂਗਾ ਗੱਲ ਖਤਮ ਹੋ ਜਾਂਦੀ ਮੈਂ ਤਾਂ ਪਹਿਲੀ ਵਾਰੀ ਵੇਖਿਆ ਕਿ ਪੁਲਿਸ ਸਾਨੂੰ ਘਰੋਂ ਨਿਕਲਦਿਆਂ ਨੂੰ ਰੋਕ ਲੈਂਦੀ ਹੈ ਪਤਾ ਨਹੀਂ ਗੱਲ ਕੀ ਹੈ ਤਾਂ ਇਹਨੇ ਰਾਜਾ ਵੜਿੰਗ ਜਿਹੜੇ ਕਿ ਸਿੱਧੇ ਤੌਰ ਤੇ ਘੇਰ ਰਹੇ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਤੇ ਇਸ ਮਸਲੇ ਦੇ ਉੱਤੇ ਡਿਬੇਟ ਦਾ ਚੈਲੰਜ ਵੀ ਦਿੰਦੇ ਨੇ ਚੁਣੌਤੀ ਵੀ ਦਿੰਦੇ ਨੇ ਕਹਿੰਦੇ ਨੇ ਕਿ ਸਾਰੇ ਬੈਠ ਕੇ ਰਲ ਮਿਲ ਕੇ ਇੱਕ ਕਮਰੇ ਦੇ ਵਿੱਚ ਬੈਠ ਕੇ ਡਿਸਕਸ਼ਨ ਕਰ ਲੈਣ ਡਿਬੇਟ ਕਰ ਲੈਣ ਤੇ ਮਸਲੇ ਦਾ ਹੱਲ ਕਰਾਉਣ ਤੇ ਗਵਰਨਰ ਨੂੰ ਵੀ ਇਹ ਸਿੱਧਾ ਮੰਗ ਪੱਤਰ ਦੇ ਵਿੱਚ ਕਿਹਾ ਜਾ ਰਿਹਾ ਕਿ ਗਵਰਨਰ ਬ੍ਰਿਜ ਦਾ ਕੰਮ ਕਰਨ ਤੇ ਕੇਂਦਰ ਸਰਕਾਰ ਅਤੇ ਪੰਜਾਬ ਦੇ ਵਿਚਕਾਰ ਇਸ ਮਸਲੇ ਨੂੰ ਜਿਹੜਾ ਹੈ ਸੁਲਝਾਉਣ ਦੀ ਗੱਲਬਾਤ ਕਰਨ ਕਿਉਂਕਿ ਹਰਿਆਣਾ ਤੇ ਪੰਜਾਬ ਦਾ ਇਹ ਵਿਵਾਦ 4.5 ਦਹਾਕੇ ਪੁਰਾਣਾ ਹੈਗਾ ਤਾਂ ਇਸ ਮਸਲੇ ਦਾ ਹੱਲ ਜਿਹੜਾ ਹੈਗਾ ਕਰਾਉਣ ਲਈ ਗਵਰਨਰ ਸਾਹਿਬ ਵੀ ਕੋਈ ਤਈਆ ਕਰਨ ਇਹ ਤਰੀਕੇ ਦੀ ਮੰਗ ਕੀਤੀ ਜਾ ਰਹੀ ਆ ਤਾਂ ਹਾਲ ਫਿਲਹਾਲ ਇਸ ਸਮੇਂ ਚੰਡੀਗੜ੍ਹ ਸੈਕਟਰ 17 ਦੇ ਵਿੱਚ ਜੋ ਪੁਲਿਸ ਸਟੇਸ਼ਨ ਆ ਇੱਥੇ ਜਿਹੜੇ ਕਾਂਗਰਸ ਦੇ ਤਮਾਮ ਜਿਹੜੇ ਲੀਡਰ ਹੈਗੇ ਨੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਹਿਰਾਸਤ ਦੇ ਵਿੱਚ ਲਿਆ ਗਿਆ ਉਸ ਤੋਂ ਬਾਅਦ ਹੁਣ ਛੱਡ ਦਿੱਤਾ ਜਾ ਰਿਹਾ ਤਾਂ ਇਹ ਜਿਹੜੀ ਮੌਕੇ ਦੀ ਤਸਵੀਰ ਹੈਗੀ ਆ ਜਿਹੜੀ ਕਿ ਚੰਡੀਗੜ੍ਹ ਹੁਣ ਲਗਾਤਾਰ ਸਾਹਮਣੇ ਆ ਰਹੀ ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ PDC News ਚੰਡੀਗੜ੍ਹ।